ਹਾਂ ਮੈਂ ਦੋਸਤ ਚਾ ਮਾਰ ਸੈਲਫ ਮਾਰ ਦੇ ਹੁਣ ਇਹਦਾ ਨਾ ਡੀਜ਼ਲ ਚੈੱਕ ਕੀਤਾ ਸੀ ਮੈਂ ਸੁੱਚ ਖੋਲ ਕੇ ਪੰਪ ਵਾਲਾ ਤੇ ਬੜਾ ਗੰਦਾ ਡੀਜ਼ਲ ਠੀਕ ਹੈ ਆ ਕਰ ਢੇਰੀ ਹੋਏ ਤੇ ਹੌਲੀ ਹੌਲੀ ਆ ਦੇ ਕਰਦੇ ਡੇਪ ਰੇਸ ਦੇ ਕੇ ਦੇਗਾ ਆਣੀ ਕਿ ਨਹੀਂ ਲੈਟ ਭਜਾ ਲੈਨੇ ਕੰਪਿਊਟਰ ਨਾ ਆ ਦੇਖ ਡੀਜ਼ਲ ਆਹ ਡੀਜ਼ਲ ਥੋੜਾ ਹੁੰਦਾ ਆ ਦੇਖ ਲਿਆ ਵੀ ਇਹ ਬਾਅਦ ਚ ਲੈ ਆ ਲਓ ਜੀ ਡੀਜ਼ਲ ਨਿਕਲਿਆ ਵਿੱਚੋਂ ਦੇਖੋ ਹੈਂ ਇਹਦਾ ਨੌਜਵਾਨਾਂ ਦਾ ਕੋਈ ਗੂਗ ਹੈ ਦੇਖੋ ਹੁਣ ਇਹ ਸਾਰੀ ਨਹੀਂ ਹੋਣੀ ਗੱਡੀ ਨੂੰ ਦੇਖਿਆ ਹੁਣ ਹੈਂ ਗੱਡੀ ਦੇ ਪੱਲੇ ਨਹੀਂ ਕੁਛ ਰਿਹਾ ਭੈਣ ਗੱਡੀ ਮੁਸ਼ਕਿਲ ਲੱਗਦਾ ਮਤਲਬ ਚਲੋ